Ghana original, and it's not just Manek. Pre-Tinder ringtone. Check it together. Ghana original. Oh, young guy. Romantic. I don't understand, but ਰੁੱਸਿਆ ਹੋਇਆ ਏ ਵੇ ਤੂੰ ਕੀ ਸੱਜਣਾ ਕੱਲ ਦਾ ਲੱਗੇ ਨਾ ਮੇਰਾ ਜੀ ਸੱਜਣਾ ਕੱਲ ਦਾ ਲੱਗੇ ਨਾ ਮੇਰਾ ਜੀ ਸੱਜਣਾ ਕੱਲ ਦਾ ਲੱਗੇ ਨਾ ਮੇਰਾ ਜੀ ਸੱਜਣਾ ਰੁੱਸਿਆ ਹੋਇਆ Punjabi, ਏ right? ਤੂੰ ਕੀ ਸੱਜਣਾ ਕੱਲ ਦਾ ਲੱਗੇ ਨਾ ਮੇਰਾ ਜੀ ਸੱਜਣਾ ਦੇਵੇਂ ਨਾ ਜਵਾਬ ਵੇ ਤੂੰ ਮੇਰੀ ਕਾਲ ਦਾ ਮੈਂ ਰੋਵਾਂ ਤੈਨੂੰ ਦਿਸਦਾ ਹੀ ਨਹੀਂ ਸੱਜਣਾ ਸੱਚ ਸੱਚ ਦੱਸ ਵੇ ਕਰ ਹੁਣ ਬਸ ਵੇ ਮੇਰੇ ਨਾਲ ਲੜ ਲੜ ਥੱਕਦਾ ਹੀ ਨਹੀਂ ਮੈਂ ਤੈਨੂੰ ਵਾਰ-ਵਾਰ ਕਰਦੀਆਂ ਫੋਨ ਵੱਜੇ ਰਿੰਗਟੋਨ ਤੂੰ ਫੋਨ ਮੇਰਾ ਚੱਕਦਾ ਹੀ ਨਹੀਂ ਵਾਰ-ਵਾਰ ਕਰਦੀਆਂ ਫੋਨ ਵੱਜੇ ਰਿੰਗਟੋਨ ਤੂੰ ਫੋਨ ਮੇਰਾ ਚੱਕਦਾ ਹੀ ਨਹੀਂ enjoy. ਨਹੀਂ ਕਿਉਂ ਮਨਾਵਾਂ ਹਰ ਵਾਰ ਸੋਹਣਿਆ ਤੂੰ ਵੀ ਤਾਂ ਗਲਤ ਹੁੰਨਾ ਏ ਸੁਬਾਹ ਤੋਂ ਮੈਂ ਸ਼ਾਮ ਤੱਕ ਤੱਕਾਂ ਤੇਰੀ ਰਾਵਾਂ ਹਰ ਰੋਜ਼ ਘਰ ਲੇਟ ਆਉਣਾ ਏ ਹਰ ਰੋਜ਼ ਘਰ ਲੇਟ ਆਉਣਾ ਏ ਹੋਇਆ ਏ ਬੁਖਾਰ ਵੇ ਦਿਨ ਹੋ ਗਏ 4 ਵੇ ਫੇਰ ਵੀ ਸਤਾਉਣੋਂ ਮੈਨੂੰ ਵਕਦਾ ਹੀ ਨਹੀਂ ਮੈਂ ਤੈਨੂੰ ਵਾਰ-ਵਾਰ ਕਰਦੀਆਂ ਫੋਨ ਵੱਜੇ ਰਿੰਗਟੋਨ ਤੂੰ ਫੋਨ ਮੇਰਾ ਚੱਕਦਾ ਹੀ ਨਹੀਂ ਵਾਰ-ਵਾਰ ਕਰਦੀਆਂ ਫੋਨ ਵੱਜੇ ਰਿੰਗਟੋਨ ਤੂੰ ਫੋਨ ਮੇਰਾ ਚੱਕਦਾ ਹੀ ਨਹੀਂ Nice couple. ਮੁੱਖ ਫੇਰ ਮੇਰੇ ਕੋਲੋਂ ਲੰਘਦਾ ਸੌ ਰੱਬ ਦੀ ਮੈਂ ਮਰ ਜਾਨੀਆਂ ਸੌ ਰੱਬ ਦੀ ਮੈਂ ਮਰ ਜਾਨੀਆਂ ਹੋਈਆਂ ਸ਼ੁਦੈਣ ਵੇ ਤੈਨੂੰ ਵਾਰ-ਵਾਰ ਕਰਦੀਆਂ ਫੋਨ ਵੱਜੇ ਰਿੰਗਟੋਨ ਤੂੰ ਫੋਨ ਮੇਰਾ ਚੱਕਦਾ ਹੀ ਨਹੀਂ ਵਾਰ-ਵਾਰ ਕਰਦੀਆਂ ਫੋਨ ਵੱਜੇ ਰਿੰਗਟੋਨ ਤੂੰ ਫੋਨ ਮੇਰਾ ਚੱਕਦਾ ਹੀ ਨਹੀਂ Wow, man. I understand. Song is good. I mean, after a couple times you listen it, really start to like it, definitely. Wow. And video, wow, this end is amazing. Good. Don't forget to subscribe on this channel, follow me on TikTok and Instagram. See you. Thank you.